750 मिलीग्राम मॉर्फिन ते 1 ग्राम कोकीन दा शॉट देंगे जिस नाल क्वीन दी मौत हो जाएगी, जिस विच ओह कैमरे सामने खड़ा होके क्वीन नू मारन बारे कह रहा सी। जदों इस नू पुलिस ने फड़ लिया तां पता लग्या कि यह जसवंत सिंह चहल नाम दा 19 साल दा मुंडा इंडिया तों है। सो रॉयल फैमिली दी फीमेल नू लत्तां क्रॉस करके बैठण दी इजाजत नहीं है, मतलब कि वह लत ते लत रख के पब्लिक विच नहीं बैठ सकदियां। हाँ जी, सत श्री अकाल जी सारिआं। सो पंजाब मेड विच तुहाडा बहुत बहुत स्वागत करदे हां ते अज गल करांगे क्वीन एलिजाबैथ बारे। सो वैसे ये वीडियो उन्हां दे ज्यूंदे जी ही रिकॉर्ड हो चुकी सी पर एडिट नहीं की गई, सो थोड़े जे चेंजस करके अज असीं तुहाडे अगे पेश करांगे। सो गल करांगे कि उन्हां कोल की अधिकार सी ते उन्हां दी लाइफ बारे इंटरस्टिंग ते हैरान कर देण वालियां गल्लां तुहाडे नाल सांझियां करांगे जो शायद तुहानूं नहीं पता होंगियां। ये बहुत ही शक्तिशाली क्वीन है। अज भी इस दे अधिकार हेठ ब्रिटेन तों अलावा 15 होर देश आउंदे ने जिन्हां विच पंजाबियां दा हरमन प्यारा देश कैनेडा भी है। तो ये राणी कोल अज किहड़े किहड़े अधिकार ने ते इन्हां दी जीवन बारे कुछ इंटरस्टिंग ते हैरान करन वाले फैक्ट्स बारे भी गल करांगे। किवें महाराणी बार बार मरण तों बची ते किवें अज भी लोकतंत्र देशां दी बांगडोर एक राणी दे कोल है। महाराणी दी किन्नी जायदाद, महल, कारां ते होर कीमती चीज़ां भी हैरान कर देण वालियां ने। And as much as I and my family miss him, I know he would want us to enjoy Christmas. सो महाराणी का पूरा नाम है एलिजाबैथ अलैगजेंड्रा मैरी विंडजर। इन्हों का जन्म 21 अप्रैल 1926 नूं होया सी। पति का नाम प्रिंस फिलिप है। तो बच्चों की जेकर गल करिए उन्हां विच नाम आउंदे ने चार्लस, प्रिंस एड्रियो, एनी ते प्रिंस एडवर्ड। सो क्वीन एलिजाबैथ 2 जून 1953 नूं 27 साल की उम्र विच ब्रिटेन की राणी बनी सी जदों इस दे पिता की मौत हो गई सी। सो इस दे पिता पहला ब्रिटेन दे किंग सी। अज क्वीन की उम्र 96 साल की है ते सब तो लंबे समय तक ब्रिटेन की महाराणी रहने वाली क्वीन एलिजाबैथ 2 ही है। सो इसने ब्रिटेन ते टोटल 70 साल 214 दिन रूल किया है। सो क्वीन बारे समझण तो पहला सानू यूके, इंग्लैंड ते ब्रिटेन बारे पता होना चाहिए। यह सारा यूरोप है जो यह आईलैंड का ग्रुप है। इस नू ब्रिटिश आइस कहिंदे ने। सो इस विच दो बड़े आईलैंड ने ते एक आईलैंड ते दूजा ग्रेट ब्रिटेन। सो हुण आईलैंड विच दो देश, नॉर्दर्न आईलैंड ते रिपब्लिक ऑफ आयरलैंड, ते ग्रेट ब्रिटेन विच 3 देश ने स्कॉटलैंड, वेल्स, स्कॉटलैंड, वेल्स ते इंग्लैंड। सो हुण तुहानूं दस दईए कि इन्हां सारिआं विचों ग्रेट ब्रिटेन ने ही इंडिया ते राज कीता सी। ते हुण ग्रेट ब्रिटेन दे 3 देशां नाल जदों नॉर्दर्न आईलैंड नूं जोड़दे ने तां उस नूं कहिंदे ने यूनाइटेड किंगडम, मतलब कि यूके। ते इन्हां चारां दी राजधानी एक ही है, वह है लंडन। ते इह इन्हां देशां दा झंडा है। ते इह चार इन्हां दे अलग अलग झंडे ने। ते हुण इह तां तुसीं समझ गए होणे आ कि यूनाइटेड किंगडम नूं ही ब्रिटेन कहा जांदा है। ते यूनाइटेड किंगडम विच की आउंदा है। ते हुण गल करदे आ क्वीन ब्रिटेन दे नाल नाल 15 होर देशां दी वी राणी है। ब्रिटेन ने 400 साल पूरी दुनिया ते राज कीता है। उस समय दुनिया दा 25% लैंड एरिया ब्रिटेन दे अधीन सी ते अज दे समय 17% ग्लोबल लैंड एरिया ब्रिटेन दे अधीन है, जो कि मोटा मोटा 6.6 बिलियन एकड़ जमीन बनदी है। सो क्वीन एलिजाबैथ कोल अज जो ब्रिटेन दा रेवेन्यू इकट्ठा हुंदा है उसका 15% क्वीन कोल जांदा है ते 85% गवर्नमेंट कोल जांदा है। सो वैसे जेकर देखा जाए सारे दा सारा इन्हां दा ही है, क्योंकि जेकर कोर्ट दी एक जेब विच मेरे कोल 15% है ते दूजी विच 85% है तां उहदे नाल की फर्क पैंदा है, क्योंकि कोर्ट तां मेरा ही है। महाराणी कदे भी स्कूल नहीं पढ़ी, बल्कि ब्रिटेन दे वड्डे वड्डे टीचर महाराणी नूं पढ़ाउण उहनां दे घर आउंदे सी। वैसे इह तां इक आम गल है एडे वड्डे बंदिआं लई। तो तुहानूं दस दईए कि क्वीन यूके की इकलौती औरत सी जो बिना ड्राइविंग लाइसेंस तो गड्डी चला सकती सी। उसका कोई भी चलान नहीं हुंदा सी, क्योंकि वह ड्राइविंग लाइसेंस नूं खुद ही इशू करती सी। ते इसे तरह वह बिना पासपोर्ट तो कितें भी सफ़र कर सकती सी, क्योंकि पासपोर्ट भी वह खुद ही इशू करती सी। पर हुण क्वीन दे इस दुनिया ते ना होण ते इह सारियां पावर हुण उत्थों दे किंग नूं मिलणगियां। जो कुछ क्वीन कर सकती सी हुण उह सब कुछ किंग कर सकेगा। क्वीन एलिजाबैथ नूं कदे भी अपराध करन उत्ते कोई सज़ा नहीं दित्ती जा सकती ते कोई भी कोर्ट केस नहीं हो सकता। इस तों भी ज़्यादा क्वीन लई कोई भी स्पीड लिमिट नहीं है। उह सड़क उत्ते किसी भी स्पीड उत्ते कार चला सकती है। क्वीन दे हत्थ विच इन्नी पावर है कि उह देश दे प्रधानमंत्री नूं सिलैक्ट भी कर सकती है ते उस नूं
ਬਰਖਾਸਤ ਵੀ ਕਰ ਸਕਦੀ ਹੈ ਤੇ ਸਾਰੇ ਦੇਸ਼ ਦੀ ਡਿਫੈਂਸ ਫੋਰਸ ਵੀ ਕੁਈਨ ਦੇ ਅਧੀਨ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਰਾਣੀ ਕੋਲ ਸੰਸਦ ਵਿੱਚ ਪਾਸ ਹੋਏ ਕਿਸੇ ਵੀ ਬਿੱਲ ਨੂੰ ਰੋਕਣ ਤੇ ਕਿਸੇ ਵੀ ਬਿੱਲ ਨੂੰ ਪਾਸ ਕਰਾਉਣ ਦੀ ਪਾਵਰ ਹੈ, ਪਰ ਕੁਈਨ ਕਦੇ ਵੀ ਸੰਸਦ ਦੇ ਮਾਮਲੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੀ ਤੇ ਨਾ ਹੀ ਉਸਨੇ ਅੱਜ ਤੱਕ ਕੀਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੁਈਨ ਆਪਣੀਆਂ ਪਾਵਰਸ ਦਾ ਕਦੇ ਵੀ ਗਲਤ ਇਸਤੇਮਾਲ ਨਹੀਂ ਕਰਦੀ, ਕਿਉਂਕਿ ਉਸਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਉਹ ਇੱਕ ਕੁਈਨ ਨਹੀਂ ਬਲਕਿ ਤਾਨਾ ਸ਼ਾਹ ਖਵਾਵੇਗੀ। ਰਾਇਲ ਫੈਮਿਲੀ ਨੂੰ ਇਹ ਵੀ ਛੋਟ ਹੈ ਕਿ ਉਹਨਾਂ ਨੂੰ ਆਪਣੀ ਨੈੱਟਵਰਥ ਕਿਸੇ ਅੱਗੇ ਡਿਸਕਲੋਜ਼ ਨਹੀਂ ਕਰਨੀ ਪੈਂਦੀ ਤੇ ਉਹਨਾਂ ਨੂੰ ਆਪਣੇ ਪੈਸੇ ਉੱਤੇ ਟੈਕਸ ਨਾ ਦੇਣ ਦੀ ਵੀ ਛੋਟ ਹੈ। ਤੇ ਅੱਗੇ ਗੱਲ ਕਰਦੇ ਹਾਂ, ਹਰ ਸਾਲ ਰਾਇਲ ਫੈਮਿਲੀ ਤੇ ਟੈਕਸ ਦਾ 6 ਕਰੋੜ ਪਾਉਂਡ ਖਰਚ ਕੀਤਾ ਜਾਂਦਾ ਹੈ। ਇਸ ਵਿੱਚ ਰਾਇਲ ਫੈਮਿਲੀ ਦੀ ਸਿਕਿਉਰਿਟੀ ਦਾ ਖਰਚ, ਉਹਨਾਂ ਦੇ ਰਹਿਣ ਸਹਿਣ ਦਾ ਖਰਚ ਸ਼ਾਮਲ ਹੈ। ਇਸ ਤੋਂ ਬਿਨਾਂ ਖਾਣਾ ਪੀਣਾ ਤੇ ਆਪਣੇ ਨਾਲ ਜੁੜੇ ਲੋਕਾਂ ਦਾ ਖਰਚ 20 ਕਰੋੜ ਪਾਉਂਡ ਦੇ ਲਗਭਗ ਹੋ ਜਾਂਦਾ ਹੈ, ਜੋ ਬ੍ਰਿਟੇਨ ਦੇ ਸਰਕਾਰੀ ਖਜ਼ਾਨੇ ਵਿੱਚੋਂ ਖਰਚ ਕੀਤਾ ਜਾਂਦਾ ਹੈ। ਤੇ ਹੁਣ ਇੰਡੀਅਨ ਕਰੰਸੀ ਵਿੱਚ ਹਿਸਾਬ ਤੁਸੀਂ ਆਪ ਹੀ ਲਾ ਲਿਓ। ਤੇ ਇਹ ਰਾਇਲ ਫੈਮਿਲੀ ਜਿੱਥੇ ਰਹਿੰਦੀ ਹੈ ਉਸ ਨੂੰ ਬਕਿੰਗਮ ਪੈਲਸ ਕਿਹਾ ਜਾਂਦਾ ਹੈ। ਉਸ ਦੀ ਦੇਖ ਰੇਖ ਤੇ ਮੁਰੰਮਤ ਵਿੱਚ 3000 ਕਰੋੜ ਰੁਪਏ ਖਰਚ ਕੀਤੇ ਗਏ, ਜਿਸ ਨੂੰ ਕਈ ਲੋਕ ਗਲਤ ਮੰਨਦੇ ਨੇ। ਸੋ ਬਕਿੰਗਮ ਪੈਲਸ ਨੂੰ ਦੇਖਣ ਲਈ ਹਰ ਸਾਲ ਬਹੁਤ ਸਾਰੇ ਸੈਲਾਨੀ ਆਉਂਦੇ ਨੇ, ਜਿਸ ਤੋਂ ਸਰਕਾਰ ਨੂੰ 2000 ਕਰੋੜ ਰੁਪਏ ਦੀ ਆਮਦਨ ਹੁੰਦੀ ਹੈ। ਪਰ ਇਹ ਪੈਲਸ ਵਿੱਚ ਕੁਈਨ ਤੇ ਕੁਈਨ ਦੀ ਫੈਮਿਲੀ ਦੇ ਰਹਿਣ ਕਾਰਨ ਇਹ ਪੈਲਸ ਦੇ ਇੱਕ ਬਹੁਤ ਵੱਡੇ ਹਿੱਸੇ ਨੂੰ ਸਿਕਿਉਰਿਟੀ ਪਰਪਸ ਕਾਰਨ ਬੰਦ ਕਰਕੇ ਰੱਖਿਆ ਹੋਇਆ ਹੈ ਤੇ ਇਸ ਪੈਲਸ ਦੇ ਅੰਦਰ ਜਾਣ ਲਈ ਬਹੁਤ ਸਖਤ ਸਿਕਿਉਰਿਟੀ ਵਿੱਚੋਂ ਲੰਘਣਾ ਪੈਂਦਾ ਹੈ। ਤੇ UK ਦੇ ਸਮੁੰਦਰ ਵਿੱਚ ਪਾਏ ਜਾਣ ਵਾਲੇ ਜੀਵ ਜਿਵੇਂ ਕਿ ਸ਼ਾਰਕ, ਡੋਲਫਿਨ ਤੇ ਹੋਰ ਸਾਰੀਆਂ ਮਛਲੀਆਂ ਉੱਤੇ ਕੁਈਨ ਦਾ ਅਧਿਕਾਰ ਹੈ। ਇਹਨਾਂ ਨੂੰ ਗਿਫਟ ਵਿੱਚ ਮਿਲਣ ਵਾਲੀਆਂ ਚੀਜ਼ਾਂ ਵੀ ਕਾਫ਼ੀ ਅਜੀਬੋ ਗਰੀਬ ਹੁੰਦੀਆਂ ਨੇ, ਜਿਵੇਂ ਕਿ ਹਾਥੀ, ਕੱਛੂ, ਚਿੱਤਾ, ਜੈਗੁਆਰ ਤੇ ਆਸਟ੍ਰੇਲੀਆ ਤੋਂ ਭੇਜੀ ਗਈ 500 ਟੀਨ ਅਨਾਨਾਸ, ਅਮੈਰੀਕਾ ਦੇ ਕਾਓਬੋਏ ਬੂਟ, ਫਿਜੀ ਆਈਲੈਂਡ ਤੋਂ ਵੇਲ ਦੇ ਦੰਦ, ਕਈ ਨਸਲ ਦੇ ਡੌਗ ਤੇ ਹੋਰ ਕਾਫੀ ਤਰ੍ਹਾਂ ਦੇ ਗਿਫਟ। ਇਹ ਸਾਰੇ ਗਿਫਟ ਇਹਨਾਂ ਨੂੰ ਇਹ ਦੇਸ਼ਾਂ ਦੇ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਦੁਆਰਾ ਦਿੱਤੇ ਗਏ ਨੇ। ਮਹਾਰਾਣੀ ਕੋਲ ਕਦੇ ਵੀ ਵਰਲਡ ਵਾਰ ਸ਼ੁਰੂ ਕਰਨ ਦਾ ਤੇ ਨਿਊਕਲੀਅਰ ਵਾਰ ਸ਼ੁਰੂ ਕਰਨ ਦਾ ਅਧਿਕਾਰ ਹੈ, ਜੋ ਉੱਥੋਂ ਦੇ ਪ੍ਰਾਈਮ ਮਿਨਿਸਟਰ ਕੋਲ ਵੀ ਨਹੀਂ ਹੈ। ਕੁਈਨ ਅਲਿਜ਼ਾਬੈਥ ਇਕਲੌਤੀ ਜਹੀ ਮਹਾਰਾਣੀ ਹੈ ਜਿਸਨੇ ਆਰਮ ਫੋਰਸ ਵਿੱਚ ਵੀ ਕੰਮ ਕੀਤਾ ਹੈ। ਕੁਈਨ ਨੇ ਵਰਲਡ ਵਾਰ 2 ਦੌਰਾਨ ਆਰਮੀ ਵਿੱਚ ਭਰਤੀ ਹੋ ਕੇ ਟਰੱਕ ਚਲਾਉਣ ਦੀ ਸੇਵਾ ਕੀਤੀ ਸੀ। ਉਸ ਸਮੇਂ ਕੁਈਨ 18 ਸਾਲ ਦੀ ਸੀ ਤੇ ਕੁਈਨ ਆਪਣਾ ਜਨਮਦਿਨ ਸਾਲ ਵਿੱਚ 2 ਵਾਰ ਮਨਾਉਂਦੀ ਹੈ, ਇੱਕ ਵਾਰ ਅਪ੍ਰੈਲ ਵਿੱਚ ਤੇ ਦੂਜਾ ਜੂਨ ਜਾਂ ਜੁਲਾਈ ਵਿੱਚ। ਇਹ ਦੂਜਾ ਜਨਮਦਿਨ ਮਨਾਉਣ ਦਾ ਆਰੰਭ 1748 ਵਿੱਚ ਕਿੰਗ ਜਾਰਜ 2 ਨੇ ਇਸ ਕਰਕੇ ਕੀਤਾ ਸੀ ਕਿਉਂਕਿ ਉਸ ਸਮੇਂ ਪਬਲਿਕ ਇਕੱਠੀ ਕਰਨ ਲਈ ਬ੍ਰਿਟੇਨ ਦਾ ਵੈਦਰ ਬਹੁਤ ਸਹੀ ਹੁੰਦਾ ਹੈ। ਸੋ ਹੁਣ ਤੱਕ ਆਪਾਂ ਨੇ ਗੱਲ ਕੀਤੀ ਹੈ ਕਿ ਮਹਾਰਾਣੀ ਕੀ ਕਰ ਸਕਦੀ ਸੀ, ਕਿੰਨੀਆਂ ਉਸ ਕੋਲ ਪਾਵਰਾਂ ਨੇ, ਪਰ ਹੁਣ ਆਪਾਂ ਗੱਲ ਕਰਾਂਗੇ ਕਿ ਇੰਨੀਆਂ ਪਾਵਰਾਂ ਹੋਣ ਦੇ ਬਾਵਜੂਦ ਵੀ ਮਹਾਰਾਣੀ ਕੀ ਕੁਝ ਨਹੀਂ ਕਰ ਸਕਦੀ। ਉਸ 'ਤੇ ਵੀ ਬਹੁਤ ਸਾਰੀਆਂ ਪਾਬੰਦੀਆਂ ਨੇ। ਪਹਿਲੀ ਗੱਲ ਤਾਂ ਉਹ ਆਮ ਬੰਦੇ ਵਾਂਗ ਖੁੱਲ੍ਹ ਕੇ ਜ਼ਿੰਦਗੀ ਨਹੀਂ ਜੀ ਸਕਦੇ। ਅਤੇ ਹੁਣ ਤੁਸੀਂ ਇਹ ਸੋਚੋ ਕਿ ਆਮ ਬੰਦਾ ਆਪਣੀ ਲਾਈਫ ਨੂੰ ਕਿਵੇਂ ਜਿਉਂਦਾ ਹੈ ਅਤੇ ਉਸਦੀ ਲਾਈਫ ਵਿੱਚ ਕਿੰਨਾ ਕੁਝ ਹੁੰਦਾ ਕਰਨ ਲਈ ਜੋ ਉਹ ਸਭ ਕੁਝ ਨਹੀਂ ਕਰ ਸਕਦੇ। ਜਿਵੇਂ ਕਿ ਕੁਈਨ ਅਲਿਜ਼ਾਬੈਥ ਦੇ ਨਾਲ ਨਾਲ ਰਾਇਲ ਫੈਮਿਲੀ ਦੇ ਬਾਕੀ ਮੈਂਬਰਾਂ ਨੂੰ ਵੀ ਬਹੁਤ ਚੀਜ਼ਾਂ ਕਰਨ ਦੀ ਇਜਾਜ਼ਤ ਨਹੀਂ ਹੈ। ਸੋ ਸ਼ਾਹੀ ਮਹਿਲ ਦੇ ਅੰਦਰ ਕੁਝ ਵੀ ਹੋਵੇ, ਪਰ ਸ਼ਾਹੀ ਮਹਿਲ ਦੇ ਬਾਹਰ ਕੁਈਨ ਨੂੰ ਆਪਣੇ ਪਤੀ ਤੋਂ 2 ਕਦਮ ਅੱਗੇ ਹੀ ਤੁਰਨਾ ਪਵੇਗਾ। ਕਿੰਗ ਫਿਲਿਪ ਨੂੰ ਕਦੇ ਵੀ ਪਬਲਿਕ ਵਿੱਚ ਉਹਨਾਂ ਦੀ ਪਤਨੀ ਦੇ ਬਰਾਬਰ ਨਹੀਂ ਦੇਖਿਆ ਗਿਆ। ਉਹ ਕੁਈਨ ਤੋਂ 2 ਕਦਮ ਪਿੱਛੇ ਹੀ ਤੁਰਦੇ ਤੇ 2021 ਵਿੱਚ 99 ਸਾਲ ਦੀ ਉਮਰ ਵਿੱਚ ਕਿੰਗ ਫਿਲਿਪ ਦਾ ਦੇਹਾਂਤ ਹੋ ਗਿਆ ਤੇ ਰਾਇਲ ਫੈਮਿਲੀ ਦੇ ਕਿਸੇ ਵੀ ਮੈਂਬਰ ਨੂੰ ਆਪਣੇ ਸਾਥੀ ਦਾ ਹੱਥ ਫੜ ਕੇ ਤੁਰਨ ਦੀ ਇਜਾਜ਼ਤ ਨਹੀਂ ਹੈ। ਉਹ ਆਪਣਾ ਹੱਥ ਆਪਣੇ ਹੱਥ ਨਾਲ ਹੀ ਫੜ ਸਕਦੇ ਨੇ। ਸੋ ਕੁਈਨ ਨੇ ਸਮੇਂ-ਸਮੇਂ ਤੇ ਲੋਕਾਂ ਵਿੱਚ ਜਾਣਾ ਹੁੰਦਾ ਹੈ, ਉੱਥੇ ਕੁਈਨ ਤੋਂ ਚਾਹੁਣ ਵਾਲੇ ਆਟੋਗ੍ਰਾਫ ਵੀ ਮੰਗਦੇ ਨੇ, ਪਰ ਕੁਈਨ ਨੂੰ ਆਟੋਗ੍ਰਾਫ ਦੇਣ ਦੀ ਇਜਾਜ਼ਤ ਨਹੀਂ ਹੈ। ਬਾਕੀ ਦੇ ਰਾਇਲ ਫੈਮਿਲੀ ਦੇ ਮੈਂਬਰਾਂ ਨੂੰ ਵੀ ਆਟੋਗ੍ਰਾਫ ਦੇਣਾ ਮਨਾ ਹੈ। ਇਹ ਰੂਲ ਇਸ ਕਰਕੇ ਹੈ ਤਾਂ ਕਿ ਕੁਈਨ ਤੇ ਬਾਕੀ ਮੈਂਬਰਾਂ ਦੇ ਸਾਈਨ ਕਾਪੀ ਕਰਕੇ ਕੋਈ ਸਕੈਮ ਨਾ ਕਰ ਸਕੇ। 1954 ਵਿੱਚ ਕੁਈਨ ਤੇ ਉਸਦੇ ਪਤੀ ਨੇ ਇੱਕ ਕ੍ਰਿਸਮਿਸ ਕਾਰਡ 'ਤੇ ਸਾਈਨ ਕੀਤੇ ਸੀ। 2020 ਵਿੱਚ ਉਹ ਕਾਰਡ 4500 ਪਾਉਂਡ ਦਾ ਵਿਕਿਆ, ਪਰ ਹੁਣ ਸਾਈਨ ਦੇਣ ਦੀ ਇਜਾਜ਼ਤ ਨਹੀਂ ਹੈ। ਦੂਜਾ, ਸਾਈਨ ਦੀ ਤਰ੍ਹਾਂ ਕੁਈਨ ਨੂੰ ਸੈਲਫੀ ਖਿਚਾਉਣਾ ਵੀ ਅਲਾਊਡ ਨਹੀਂ ਹੈ। ਸੋ ਰਾਇਲ ਫੈਮਿਲੀ ਦੀ ਫੀਮੇਲ ਨੂੰ ਲੱਤਾਂ ਕ੍ਰੋਸ ਕਰਕੇ ਬੈਠਣ ਦੀ ਇਜਾਜ਼ਤ ਨਹੀਂ ਹੈ, ਮਤਲਬ ਕਿ ਉਹ ਲੱਤ 'ਤੇ ਲੱਤ ਰੱਖ ਕੇ ਪਬਲਿਕ ਵਿੱਚ ਨਹੀਂ ਬੈਠ ਸਕਦੀਆਂ। ਉਹਨਾਂ ਨੂੰ ਇੱਕ ਖਾਸ ਪੋਜੀਸ਼ਨ ਵਿੱਚ ਹੀ ਬੈਠਣਾ ਹੁੰਦਾ ਹੈ। ਅਤੇ ਇੱਕ ਰੂਲ ਇਹ ਵੀ ਹੈ ਕਿ ਕੁਈਨ ਦੀ ਗੱਦੀ ਦੇ ਮਾਲਕ ਕਦੇ ਵੀ ਇਕੱਠੇ ਸਫ਼ਰ ਨਹੀਂ ਕਰ ਸਕਦੇ। ਕੁਈਨ ਤੋਂ ਬਾਅਦ ਗੱਦੀ ਦਾ ਵਾਰਸ ਕੁਈਨ ਦਾ ਬੇਟਾ ਪ੍ਰਿੰਸ ਚਾਰਲਸ ਹੈ ਅਤੇ ਪ੍ਰਿੰਸ ਚਾਰਲਸ ਦਾ ਬੇਟਾ ਪ੍ਰਿੰਸ ਵਿਲੀਅਮ ਅਤੇ ਪ੍ਰਿੰਸ ਵਿਲੀਅਮ ਦਾ ਬੇਟਾ ਪ੍ਰਿੰਸ ਜਾਰਜ ਹੈ। ਇਹ ਤਿੰਨੋਂ ਵਾਰਸ ਇਕੱਠੇ ਸਫ਼ਰ ਨਹੀਂ ਕਰ ਸਕਦੇ। ਸੋ ਪ੍ਰਿੰਸ ਜਾਰਜ ਜਦੋਂ 14 ਸਾਲ ਦਾ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਉਹ ਆਪਣੇ ਪਿਤਾ ਨਾਲ ਸਫ਼ਰ ਨਹੀਂ ਕਰ ਸਕੇਗਾ। ਅਤੇ ਇਸ ਤੋਂ ਇਲਾਵਾ ਰਾਇਲ ਫੈਮਿਲੀ ਨੂੰ ਖਾਣੇ ਅਤੇ
ਤੇ ਕੱਪੜਿਆਂ ਨੂੰ ਲੈ ਕੇ ਵੀ ਬਹੁਤ ਸਾਰੇ ਰੂਲ ਫੋਲੋ ਕਰਨੇ ਪੈਂਦੇ ਨੇ। ਜੇਕਰ ਕੁਈਨ ਟਰੈਵਲ ਕਰ ਰਹੀ ਹੈ ਤਾਂ ਉਸ ਨੂੰ ਇੱਕ ਬਲੈਕ ਡਰੈਸ ਜ਼ਰੂਰ ਰੱਖਣੀ ਪਵੇਗੀ, ਕਿਉਂਕਿ ਜੇਕਰ ਉਸ ਸਮੇਂ ਕਿਸੇ ਦੇ ਫਿਊਨਰਲ 'ਤੇ ਜਾਣਾ ਪੈ ਜਾਵੇ ਤਾਂ ਬਲੈਕ ਡਰੈਸ ਹੋਣੀ ਜ਼ਰੂਰੀ ਹੈ। ਅਤੇ ਕੁਈਨ ਨੂੰ ਪਬਲਿਕ ਵਿੱਚ ਹਰ ਵਕਤ ਹੱਥਾਂ 'ਤੇ ਦਸਤਾਨੇ ਪਾ ਕੇ ਰੱਖਣੇ ਜ਼ਰੂਰੀ ਨੇ, ਫਿਰ ਚਾਹੇ ਗਰਮੀ ਹੋਵੇ ਜਾਂ ਸਰਦੀ, ਦਸਤਾਨੇ ਪਾਉਣੇ ਕੁਈਨ ਦੀ ਮਜਬੂਰੀ ਹੈ, ਕਿਉਂਕਿ ਕੁਈਨ ਨੂੰ ਪਬਲਿਕ ਵਿੱਚ ਬਹੁਤ ਸਾਰੇ ਲੋਕਾਂ ਨਾਲ ਹੱਥ ਮਿਲਾਉਣਾ ਪੈਂਦਾ ਹੈ ਅਤੇ ਇਸ ਕਾਰਨ ਉਹ ਕੀਟਾਣੂ ਅਤੇ ਬੈਕਟੀਰੀਆ ਤੋਂ ਸੇਫ ਰਹਿ ਸਕਦੀ ਹੈ। ਸੋ ਕੁਈਨ ਅਲਿਜ਼ਾਬੈਥ ਹੁਣ ਤੱਕ 5-6 ਵਾਰ ਮੌਤ ਤੋਂ ਬਚ ਚੁੱਕੀ ਹੈ, ਜਿਸ ਵਿੱਚ ਉਹ ਤੀਰ ਤੋਂ, ਰੇਲ ਗੱਡੀ ਦੇ ਕ੍ਰੈਸ਼ ਤੋਂ, 7 ਗੋਲੀਆਂ ਤੋਂ ਅਤੇ 2-3 ਵਾਰ ਮੌਤ ਦੇ ਅਟੈਂਪਟ ਤੋਂ ਬਚੀ ਹੈ। ਕੁਈਨ ਜਦੋਂ ਨਿਊਜ਼ੀਲੈਂਡ ਦੇ ਮਿਊਜ਼ੀਅਮ ਦੇ ਉਦਘਾਟਨ ਲਈ ਪਹੁੰਚੀ ਤਾਂ ਇਸ ਬੰਦੇ ਨੇ ਰਾਈਫਲ ਨਾਲ ਕੋਲ ਦੀ ਬਿਲਡਿੰਗ ਤੋਂ ਕੁਈਨ ਉੱਤੇ ਗੋਲੀਆਂ ਚਲਾ ਦਿੱਤੀਆਂ, ਪਰ ਕਾਫ਼ੀ ਦੂਰ ਹੋਣ ਕਾਰਨ ਕੁਈਨ ਇਹਨਾਂ ਗੋਲੀਆਂ ਤੋਂ ਬਚ ਗਈ। ਅਤੇ ਉਸੀ ਸਾਲ ਲੰਡਨ ਵਿੱਚ ਹੋ ਰਹੇ ਇੱਕ ਈਵੈਂਟ ਵਿੱਚ, ਜਿੱਥੇ ਕਈ ਹਜ਼ਾਰ ਫੌਜੀ ਘੋੜਿਆਂ 'ਤੇ ਪੈਦਲ ਪਰੇਡ ਕਰ ਰਹੇ ਸੀ, ਤਾਂ ਉੱਥੇ ਵਿੱਚ ਇੱਕ ਟੀਨੇਜਰ ਨੇ ਕੁਈਨ 'ਤੇ 6 ਫਾਇਰ ਕਰ ਦਿੱਤੇ, ਪਰ ਇਹ ਬੰਦਾ ਵੀ ਸਫਲ ਨਾ ਹੋ ਸਕਿਆ। ਅਤੇ ਜਦੋਂ ਇਸ ਨੂੰ ਪੁਲਿਸ ਨੇ ਫੜਿਆ ਅਤੇ ਪੁੱਛਗਿੱਛ ਕੀਤੀ ਤਾਂ ਇਸਨੇ ਕਿਹਾ ਕਿ ਮੈਂ ਫੇਮਸ ਹੋਣਾ ਚਾਹੁੰਦਾ ਸੀ, ਅਤੇ ਜਿਸ ਤੋਂ ਬਾਅਦ ਪੁਲਿਸ ਨੇ ਫਿਰ ਉਸਨੂੰ ਚੰਗੀ ਤਰ੍ਹਾਂ ਫੇਮਸ ਕੀਤਾ। 1970 ਵਿੱਚ ਜਦੋਂ ਕੁਈਨ ਆਪਣੇ ਪਤੀ ਨਾਲ ਆਸਟ੍ਰੇਲੀਆ ਦੀ ਟ੍ਰੇਨ ਵਿੱਚ ਸਫ਼ਰ ਕਰ ਰਹੀ ਸੀ ਤਾਂ ਉਦੋਂ ਬਹੁਤ ਸਾਰੇ ਲੱਕੜ ਪਟੜੀ ਉੱਤੇ ਰੱਖ ਦਿੱਤੇ ਗਏ ਤਾਂ ਕਿ ਟ੍ਰੇਨ ਪਟੜੀ ਤੋਂ ਉਤਰ ਜਾਵੇ, ਪਰ ਟ੍ਰੇਨ ਬਹੁਤ ਹੌਲੀ ਹੋਣ ਕਾਰਨ ਪਿੱਛੇ ਹੀ ਰੋਕ ਦਿੱਤੀ ਗਈ। ਅਤੇ ਕੁਈਨ ਨੇ 2021 ਵਿੱਚ ਕੋਵਿਡ-19 ਵੀ ਸਰਵਾਈਵ ਕੀਤਾ ਹੈ, ਜਦਕਿ ਬਹੁਤ ਲੋਕ ਕਹਿ ਰਹੇ ਸੀ ਕਿ ਹੁਣ ਸ਼ਾਇਦ ਕੁਈਨ ਨਾ ਬਚੇ। ਅਤੇ 2021 ਵਿੱਚ ਹੀ ਕੁਈਨ ਨੂੰ ਇੱਕ ਟੀਨੇਜਰ ਨੇ ਧਮਕੀ ਦਿੱਤੀ, ਜਿਸ ਵਿੱਚ ਉਹ ਕੈਮਰੇ ਸਾਹਮਣੇ ਖੜ੍ਹਾ ਹੋ ਕੇ ਕੁਈਨ ਨੂੰ ਮਾਰਨ ਬਾਰੇ ਕਹਿ ਰਿਹਾ ਸੀ। ਜਦੋਂ ਇਸ ਨੂੰ ਪੁਲਿਸ ਨੇ ਫੜ ਲਿਆ ਤਾਂ ਪਤਾ ਲੱਗਿਆ ਕਿ ਇਹ ਜਸਵੰਤ ਸਿੰਘ ਚਹਿਲ ਨਾਮ ਦਾ 19 ਸਾਲ ਦਾ ਮੁੰਡਾ ਇੰਡੀਆ ਤੋਂ ਹੈ। ਸੋ ਇਹ ਮੁੰਡਾ ਕੁਈਨ ਤੋਂ 1919 ਵਿੱਚ ਹੋਏ ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਦਾ ਬਦਲਾ ਲੈਣਾ ਚਾਹੁੰਦਾ ਸੀ। ਸੋ ਹੁਣ ਜਸਵੰਤ ਸਿੰਘ ਨੂੰ ਮੈਂਟਲ ਹੈਲਥ ਜੇਲ੍ਹ ਵਿੱਚ ਰੱਖਿਆ ਗਿਆ ਹੈ। ਪਰ ਹੁਣ ਕੁਈਨ ਦੀ ਮੌਤ ਤੋਂ ਬਾਅਦ ਕੀ ਹੋਵੇਗਾ ਇਸ ਬਾਰੇ ਗੱਲ ਕਰਦੇ ਹਾਂ। ਬ੍ਰਿਟੇਨ ਦੇ ਨਾਲ ਨਾਲ 15 ਹੋਰ ਦੇਸ਼ਾਂ ਦੀਆਂ ਕਰੰਸੀਆਂ ਵਿੱਚ ਚੇਂਜ ਆਵੇਗਾ, ਅਤੇ ਇਸ ਕਾਰਨ ਪੂਰੇ ਬ੍ਰਿਟੇਨ ਨੂੰ ਕਿੰਨਾ ਘਾਟਾ ਪਵੇਗਾ ਅਤੇ ਕੁਈਨ ਦੀ ਮੌਤ 'ਤੇ ਕਿੰਨਾ ਖਰਚ ਆਵੇਗਾ ਇਸ ਬਾਰੇ ਵੀ ਗੱਲ ਕਰਾਂਗੇ। ਸੋ ਕੁਈਨ ਦੀ ਮੌਤ ਲਈ ਇੱਕ ਸੀਕਰਟ ਪਲੈਨ ਪਹਿਲਾਂ ਤੋਂ ਹੀ ਬਣਾਇਆ ਗਿਆ ਸੀ, ਜਿਸ ਬਾਰੇ ਸਟੀਵਨ ਨਾਈਟ ਨੇ ਪਹਿਲਾਂ ਤੋਂ ਹੀ ਦੱਸ ਦਿੱਤਾ ਸੀ। ਜੇਕਰ ਕੁਈਨ ਦੀ ਮੌਤ ਖਰਾਬ ਸਿਹਤ ਕਾਰਨ ਹੁੰਦੀ ਹੈ ਤਾਂ ਕੁਈਨ ਦੇ ਸਪੈਸ਼ਲ ਡਾਕਟਰ ਉਸ ਦੇ ਨਾਲ ਹੋਣਗੇ। ਜਦੋਂ ਇਹ ਤੈਅ ਹੋ ਜਾਵੇਗਾ ਕਿ ਕੁਈਨ ਦਾ ਮਰਨਾ ਹੁਣ ਪੱਕਾ ਹੈ ਤਾਂ ਡਾਕਟਰ ਕੁਈਨ ਦੇ ਦਰਦ ਨੂੰ ਘੱਟ ਕਰਨ ਲਈ 750 ਮਿਲੀਗ੍ਰਾਮ ਮੋਰਫਿਨ ਅਤੇ 1 ਗ੍ਰਾਮ ਕੋਕੀਨ ਦਾ ਸ਼ੋਟ ਦੇਣਗੇ, ਜਿਸ ਨਾਲ ਕੁਈਨ ਦੀ ਮੌਤ ਹੋ ਜਾਵੇਗੀ, ਪਰ ਉਹ ਵੀ ਬਿਨਾਂ ਦਰਦ ਤੋਂ। ਇਹੀ ਤਰੀਕਾ ਪਿਛਲੇ ਰਾਜੇ ਜਾਰਜ 5 ਦੀ ਮੌਤ 'ਤੇ ਵੀ ਅਪਣਾਇਆ ਗਿਆ ਸੀ। ਕੁਈਨ ਦੀ ਮੌਤ ਤੋਂ ਬਾਅਦ ਇੱਕ ਸੀਕ੍ਰੇਟ ਪ੍ਰੋਟੋਕਾਲ ਐਕਟੀਵੇਟ ਹੋ ਜਾਵੇਗਾ, ਜਿਸ ਵਿੱਚ ਕੁਈਨ ਦੀ ਮੌਤ ਨੂੰ ਕੋਡ ਵਰਡ ਵਿੱਚ ਇੱਕ ਦੂਜੇ ਨੂੰ ਦੱਸਿਆ ਜਾਵੇਗਾ, ਅਤੇ ਇਹ ਕੋਡ ਹੈ ਦਾ ਲੰਡਨ ਬ੍ਰਿਜ ਇਜ਼ ਡਾਊਨ। ਅਤੇ ਇਹ ਖਬਰ ਅੱਗੇ ਤੋਂ ਅੱਗੇ ਉਹਨਾਂ ਸਾਰੇ ਦੇਸ਼ਾਂ ਨੂੰ ਦਿੱਤੀ ਜਾਵੇਗੀ ਜਿਨ੍ਹਾਂ ਦੀ ਰਾਣੀ ਅਲਿਜ਼ਾਬੈਥ ਹੈ। ਇਹ ਸਾਰੀ ਜਾਣਕਾਰੀ ਸਾਰੇ ਦੇਸ਼ਾਂ ਦੇ ਪ੍ਰਾਈਮ ਮਿਨਿਸਟਰ ਅਤੇ ਪ੍ਰੈਜ਼ੀਡੈਂਟ ਤੱਕ ਪਹੁੰਚੇਗੀ, ਉਸ ਤੋਂ ਬਾਅਦ ਖਬਰ ਚੈਨਲਾਂ 'ਤੇ। ਯੂਕੇ ਦੀ ਇੱਕ ਖਾਸ ਨਿਊਜ਼ ਏਜੰਸੀ BBC ਦੇ ਦਫ਼ਤਰ ਵਿੱਚ ਰੈਟਸ ਨਾਮ ਦਾ ਇੱਕ ਅਲਾਰਮ ਲੱਗਿਆ ਹੋਇਆ ਹੈ ਜੋ ਐਕਟੀਵੇਟ ਹੋ ਜਾਵੇਗਾ, ਅਤੇ ਉਹਨਾਂ ਤੱਕ ਕੁਈਨ ਦੇ ਮਰਨ ਦੀ ਖਬਰ ਚਲੇ ਜਾਵੇਗੀ। ਅਤੇ ਯੂਕੇ ਦੇ ਬਾਕੀ ਰੇਡੀਓ ਸਟੇਸ਼ਨ 'ਤੇ ਵੀ ਬਲੂ ਲਾਈਟ ਲਗਾਈ ਹੋਈ ਹੈ ਜੋ ਕਿ ਆਨ ਹੋ ਜਾਵੇਗੀ, ਜਿਸ ਤੋਂ ਬਾਅਦ ਸਾਰੇ ਯੂਕੇ ਦੇ ਰੇਡੀਓ ਚੈਨਲਾਂ 'ਤੇ ਸੈਡ ਨਿਊਜ਼ ਚੱਲਣੀ ਸ਼ੁਰੂ ਹੋ ਜਾਵੇਗੀ ਅਤੇ ਸਾਰੇ ਯੂਕੇ ਦੇ ਲੋਕਾਂ ਨੂੰ ਕੁਈਨ ਦੀ ਮੌਤ ਦਾ ਪਤਾ ਲੱਗ ਜਾਵੇਗਾ। ਅਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤੋਂ ਹੀ ਕਈ ਬਾਹਰ ਦੇ TV ਚੈਨਲਸ ਆਪਣੇ ਪੱਤਰਕਾਰਾਂ ਨਾਲ ਉਹਨਾਂ ਦੀ ਮੌਤ ਦੀ ਖਬਰ ਦੇਣ ਲਈ ਪਹਿਲਾਂ ਤੋਂ ਹੀ ਰਿਹਰਸਲ ਕਰਦੇ ਹੁੰਦੇ ਸੀ ਕਿ ਕਿਵੇਂ ਉਹਨਾਂ ਨੇ ਇਸ ਖਬਰ ਨੂੰ ਦੇਣਾ ਹੈ ਤਾਂ ਜੋ ਉਸ ਸਮੇਂ ਸਾਥੋਂ ਕੋਈ ਵੀ ਗਲਤੀ ਨਾ ਹੋ ਸਕੇ। ਅਤੇ ਕਈਆਂ ਨੇ ਤਾਂ ਪੂਰੇ ਦੇ ਪੂਰੇ ਸ਼ੋਅ ਵੀ ਤਿਆਰ ਕਰਕੇ ਰੱਖੇ ਹੋਏ ਸੀ ਜੋ ਉਹਨਾਂ ਦੀ ਮੌਤ ਤੋਂ ਬਾਅਦ ਚਲਾਉਣੇ ਸੀ ਤਾਂ ਜੋ ਉਹ ਸਭ ਤੋਂ ਪਹਿਲਾਂ ਆਪਣੀ ਖਬਰ ਦੇ ਸਕਣ। ਅਤੇ ਕੁਈਨ ਦੀ ਮੌਤ ਦੀ ਖਬਰ ਜੋ ਐਂਕਰ ਦੇਵੇਗਾ ਉਹ ਕਾਲਾ ਕੋਟ ਪੈਂਟ ਅਤੇ ਕਾਲੀ ਟਾਈ ਪਾ ਕੇ ਕੁਈਨ ਦੀ ਡੈਥ ਨਿਊਜ਼ ਪੜੇਗਾ। ਜੇਕਰ ਕੁਈਨ ਦੀ ਮੌਤ ਕਿਸੇ ਹੋਰ ਦੇਸ਼ ਵਿੱਚ ਹੁੰਦੀ ਹੈ ਤਾਂ ਰੋਇਲ ਏਅਰਫੋਰਸ ਦਾ ਇੱਕ ਜਹਾਜ਼ ਤੁਰੰਤ ਉੱਥੇ ਜਾਵੇਗਾ ਅਤੇ ਕੁਈਨ ਨੂੰ ਉੱਥੋਂ ਲਿਆਇਆ ਜਾਵੇਗਾ। ਕੁਈਨ ਦੀ ਮੌਤ ਤੋਂ ਬਾਅਦ ਯੂਕੇ ਦਾ ਝੰਡਾ 2 ਦਿਨਾਂ ਲਈ ਝੁਕਾ ਦਿੱਤਾ ਜਾਵੇਗਾ, ਪਰ ਰੋਇਲ ਫਲੈਗ ਨਹੀਂ ਝੁਕੇਗਾ, ਕਿਉਂਕਿ ਕੁਈਨ ਦੀ ਮੌਤ ਤੋਂ ਤੁਰੰਤ ਬਾਅਦ ਪ੍ਰਿੰਸ ਚਾਰਲਸ
ਕਿੰਗ ਚਾਰਲਸ ਬਣ ਜਾਵੇਗਾ। ਬ੍ਰਿਟੇਨ ਦੀ ਸਾਰੀ ਕਰੰਸੀ ਛਪਣੀ ਰੁਕ ਜਾਵੇਗੀ ਤੇ ਕਰੰਸੀ ਤੇ ਕੁਈਨ ਦੀ ਫੋਟੋ ਦੀ ਜਗ੍ਹਾ ਕਿੰਗ ਚਾਰਲਸ ਦੀ ਫੋਟੋ ਲੱਗਣੀ ਸ਼ੁਰੂ ਹੋਵੇਗੀ ਤੇ ਬਾਕੀ 15 ਦੇਸ਼ਾਂ ਵਿੱਚ ਵੀ ਇਹੀ ਹੋਵੇਗਾ। ਇਕੱਲੇ ਬ੍ਰਿਟੇਨ ਦੀ ਕਰੰਸੀ ਨੂੰ ਬਦਲਣ ਲਈ 1400 ਕਰੋੜ ਦਾ ਖਰਚ ਆ ਸਕਦਾ ਹੈ। ਕਿਹਾ ਜਾਂਦਾ ਹੈ ਕਿ ਕੁਈਨ ਦੇ ਮ੍ਰਿਤ ਸਰੀਰ ਨੂੰ ਬਕਿੰਗਮ ਪੈਲਸ ਦੇ ਥਰੋਨ ਰੂਮ ਵਿੱਚ 5 ਦਿਨ ਲਈ ਰੱਖਿਆ ਜਾਵੇਗਾ ਤੇ ਨਾਲ ਹੀ ਕੁਈਨ ਦੇ ਸਾਰੇ ਗਹਿਣੇ ਤੇ ਕੱਪੜੇ ਰੱਖੇ ਜਾਣਗੇ ਤੇ 5 ਦਿਨ ਬਾਅਦ ਕੁਈਨ ਦੇ ਸਰੀਰ ਨੂੰ ਵੈਸਟਮਿਨਿਸਟਰ ਹਾਲ ਤੱਕ ਲਿਜਾਇਆ ਜਾਵੇਗਾ ਜਿੱਥੇ ਇਹ ਬਾਡੀ 4 ਦਿਨ ਤੱਕ ਲੋਕਾਂ ਨੂੰ ਦਿਖਾਉਣ ਲਈ ਰੱਖੀ ਜਾਵੇਗੀ। ਇਸ ਸਮੇਂ 41 ਤੋਪਾਂ ਦੀ ਸਲਾਮੀ ਦੇ ਨਾਲ ਇੱਕ ਮਿਲਟਰੀ ਪਰੇਡ ਵੀ ਹੋਵੇਗੀ ਤੇ ਕੁਈਨ ਦੀ ਮੌਤ ਤੋਂ 10-12 ਦਿਨ ਬਾਅਦ ਸਾਰੀ ਸਟਾਕ ਮਾਰਕੀਟ ਤੇ ਬਾਕੀ ਦੁਕਾਨਾਂ 1 ਦਿਨ ਲਈ ਬੰਦ ਕੀਤੀਆਂ ਜਾਣਗੀਆਂ। ਉਸ ਦਿਨ ਯੂਕੇ ਨੂੰ 2200 ਕਰੋੜ ਰੁਪਈਏ ਦੇ ਕਰੀਬ ਨੁਕਸਾਨ ਹੋਵੇਗਾ ਤੇ ਕਿਹਾ ਜਾਂਦਾ ਹੈ ਕਿ ਜਿਸ ਦਿਨ ਕੁਈਨ ਨੂੰ ਦਫਨਾਇਆ ਜਾਵੇਗਾ ਉਸ ਦਿਨ ਪੂਰਾ ਬ੍ਰਿਟੇਨ ਰੁਕ ਜਾਵੇਗਾ। ਸਾਰੇ ਰਾਇਲ ਜਹਾਜ਼, ਬੱਸਾਂ, ਕਾਰਾਂ ਸਭ ਕੁਝ ਖੜ ਜਾਣਗੇ ਤੇ ਇਹ ਸਾਰਾ ਪ੍ਰੋਗਰਾਮ ਯੂਟਿਊਬ ਤੇ ਲਾਈਵ ਦਿਖਾਇਆ ਜਾਵੇਗਾ ਤੇ ਕਰੋੜਾਂ ਲੋਕ ਇਸ ਨੂੰ ਲਾਈਵ ਦੇਖ ਸਕਣਗੇ ਕਿਉਂਕਿ 1997 ਵਿੱਚ ਪ੍ਰਿੰਸੈਸ ਡਾਇਨਾ ਦੀ ਜਦੋਂ ਮੌਤ ਹੋਈ ਸੀ ਤਾਂ ਉਸ ਦੇ ਫਿਊਨਰਲ ਨੂੰ 230 ਕਰੋੜ ਲੋਕਾਂ ਨੇ ਲਾਈਵ ਦੇਖਿਆ ਸੀ। ਪਰ ਅੱਜ ਇੰਟਰਨੈਟ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਹੁਣ ਲਾਈਵ ਦੇਖਣ ਵਾਲੇ ਲੋਕ ਬਹੁਤ ਭਾਰੀ ਮਾਤਰਾ ਵਿੱਚ ਹੋਣਗੇ। ਕੁਈਨ ਦੀ ਮੌਤ ਦਾ ਪੂਰਾ ਖਰਚ ਬ੍ਰਿਟੇਨ ਦੀ ਸਰਕਾਰ ਕਰੇਗੀ, ਸੋ ਹੋ ਸਕਦਾ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਕੁਝ ਪਲਾਨ ਚੇਂਜ ਕਰ ਦਿੱਤੇ ਜਾਣ ਕਿਉਂਕਿ ਰਾਇਲ ਫੈਮਿਲੀ ਦੇ ਆਪਣੇ ਸੀਕ੍ਰੇਟਸ ਕਾਰਨ ਪਲਾਨ ਚੇਂਜ ਹੋ ਸਕਦੇ ਨੇ। ਸੋ ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ 1 ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ 1 ਸ਼ੇਅਰ ਨਾਲ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਅਤੇ ਕਮੈਂਟਾਂ ਵਿੱਚ ਇੱਕ ਰਾਏ ਇਹ ਵੀ ਜ਼ਰੂਰ ਦਿਓ ਕਿ ਜੇਕਰ ਰਾਣੀ ਜਿੰਨੀ ਪਾਵਰ ਇੰਡੀਆ ਵਿੱਚ ਕਿਸੇ ਇੱਕ ਬੰਦੇ ਨੂੰ ਦਿੱਤੀ ਜਾਵੇ ਤਾਂ ਉਹ ਆਪਣੀ ਪਾਵਰ ਦਾ ਇਸਤੇਮਾਲ ਕਿਵੇਂ ਕਰੇਗਾ। ਅਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਅਤੇ ਟਵਿੱਟਰ ਉੱਤੇ ਫੋਲੋ ਜ਼ਰੂਰ ਕਰ ਲਿਓ, ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਥੈਂਕ ਯੂ, ਧੰਨਵਾਦ।